नहीं ये गल कह सकते हैं कि कारपोरेट घराने जिहड़े ने मैडिकल एजुकेशन दे विच वी इस लैवल तक वड़ गए कि उन्होंने पढ़ाई भी इस तरह की एजुकेशन इस तरह की दी जाए कल्ली मैडिकल एजुकेशन नहीं प्राइमरी स्कूल की एजुकेशन तो लैके मैडिकल एजुकेशन तक जी सारे दे सारे च जो सारे सिलेबस ने वो बहुत ही प्लैन ढंग के एक्सपर्ट्स भेजे जाते हैं जेडे एक्सपर्ट्स उन्होंने खरीदे हुए हैं जो एक्सपर्ट्स उन्होंने खरीदे हुए हैं प्राइमरी स्कूल किताबों तो लैके डॉक्टरी की पढ़ाई तक जो सिलेबस ने वो डिसाइड करते हैं आ सिलेबस पढ़ा तो इस ढंग के नाल जिहड़ी साइंस उन्होंने विरोध जाने की संभावना पैदा करती है उस साइंस नू ब्लैकआउट करते हैं उस साइंस नू नहीं पढ़ाते उस साइंस नू नहीं आने देते सिलेबस के अंदर तो डॉक्टरी के अंदर जी इम्यूनिटी की समझ है जो कुदरती इम्यूनिटी की समझ अगर समझ ली जाए तो वो अंदर जो रस्ता असं कह रहे हैं उधर आ जाएगी सारा सारा मेडिकल सिस्टम और आएगा बगावत करके आएगा जी इस बगावत जी असं बगावत कर रहे हैं ये कल्ली करोना वायरस की बगावत जी है तो जी जे बाकी बीमारियों को असं भोजन ठीक कर रहे हैं ये दो अलग अलग गल्लां नहीं हैगियां ये दो रस्ते ने एक रस्ता है कि तुम साढ़े बनाए हुए वैक्सीन लवाओ वायरस तो बचने लिए साढ़िया बनाई हुई दवाइया वरतो साढ़े बनाए हुए सैनिटाइजर और मास्क वरतो साढ़े बनाए हुए वेंटीलेटर वरतो साढ़े बनाए हुए हस्पताल वरतो अपनी उम्र भर की कमाई जी लहू पसीने की कमाई कमाओ तो साढ़े को दे जाओ लेकिन चंगा भोजन खाओ अपनी जड़ी बूटियां वरतो वर्जिश करो मेडिटेशन करो मूल नाल जुड़ के रहो ये नहीं तो दो रस्ते जो आपस मिलते नहीं तो दो रस्ते ने एक रस्ता कुदरत पक्षी है मनुख पक्षी है परमात्मा की जी जी सही समझ है जी वो खड़ा है दूजा रस्ता बिजनेस से खड़ा है जो बिजनेस प्रमोट करने वास्ते बिजनेस अज जो बिजनेस है ये थोड़ी जी गल मैं ऐड कर दा कि अज का बिजनेस कितना खतरनाक हो गया जो जो कैपिटलिज्म शुरू होया बहुत वधिया रोल रहा समाज के अंदर चाहे उन्हें तबाही बहुत मचाई वातावरण भी बहुत खराब किया पानी भी खराब किया लेकिन वो उस वेले की जरूरत थी क्योंकि नहीं तो चीज़ा एड्डी वड्डी वड्डी पद्धर से पैदा करनी संभव नहीं सी अज तो 100 साल पहला चीज़ों की बहुत घाट रही सी मतलब हर बंदे नू भोजन देना भी गरंटी भोजन की गरंटी देनी भी पॉसीबल नहीं सी तो वो भी चिंता रही सी भी कहते अगला सीजन जरा एक सीजन जिन्ना एक सीजन पैदा होंदा सी उन्ना की होंदा सीगा तो जे बाय चांस कित कोई काल पै गया जो कोई मीह ना पिया जो कोई हड़ आ गए तो वह भुखमरी पै जाती सी फूड की शॉर्टेज हो जाए वापरदा रहा जी बिल्कुल तो इस तरह बाकी चीज़ों की गल है बाकी सुख सुख सहूलत इंडिया ने जो असं अज गल कर रहे हैं ये अपना साइंस नहीं दिती है ना ये कैपिटलिज्म का भी रोल है इन्नी आप डिनाई नहीं करना चाहिए आफ्टरऑल कैपिटलिज्म ने अपने प्रॉफिट की खातर सारा कुछ सारा जुगाड़ जिन्ना रचिया जिमें अंग्रेजा ने आप कहने अंग्रेजा ने रेलवे लाइना बिछाई हैं वो रेलवे लाइना साढ़े सफर करने लिए थोड़ा बिछाइया सी उन्होंने अपना बिजनेस करने लिए बिछाई हैं लेकिन असं भी सफर कर लिया नाल दे ठीक है ना वो असं भी सफर कर लिया जिमें आह टेक्नोलॉजी साढ़े चेतन होने लिए थोड़ा बनाई उन्होंने तो अपना सिस्टम चलाने लिए बनाई है असं भी वरत रहे हैं तो इस करके रोल जी है लेकिन वो मुख्य धारा की है सवाल है उन्होंने जो कंप्यूटर बनाया जो कम्यूनीकेशन इंप्रूव की है उन्होंने एक खास दिशा से जाने वास्ते की है वह असी भी वरत रहे हैं वो अड्ड गल है लेकिन वो देन हैगी है देन भी हैगी है लेकिन उन्होंने फिर भी समझना बहुत जरूरी है तो अज जी अज जिस स्टेज पर कैपिटलिज्म आ गया ज जिस स्टेज पर समराज समराज समराजदारी कह लो साम्राज कह लो जो शब्द ने यह शब्द सवाल सच में समझ आती है शब्दों की गल नहीं है सच की है अच्छ सच ये है कि आप पहला भी गल की थी कि जो सरमाया पैदा होंगे वो सिर्फ दो स्रोत ने नंबर एक कुदरत कुदरती साधन कुदरत स्रोत नंबर दो मनुखी किरत सरमाया दो ही चीज़ों का पैदा होंगे कोई तीजी चीज़ तो सरमाया नहीं पैदा हो सकता मनुखी किरत सरमाया पैदा करती है क्योंकि वह अपनी लोड़ तो वध पैदा कर लेंदी है आदि मानव सीगा ਉਹ ਜਦੋਂ ਜੰਗਲ 'ਚ ਸ਼ਿਕਾਰ ਕਰਦਾ ਸੀਗਾ ਜਾਂ ਫਲ ਤੋੜਦਾ ਸੀਗਾ ਉਹ ਉਨਾ ਕੀ ਤੋੜ ਸਕਦਾ ਸੀ ਜਿੰਨਾ ਉਹ ਉਸ ਦਿਨ ਵਰਤ ਸਕਦਾ ਸੀ ਉਹਦੇ ਕੋਲ ਫਲ ਤੂੰ ਹੈ ਹੀ ਨਹੀਂ ਸੀਗਾ ਲੇਕਿਨ ਜਦੋਂ ਉਹਨੂੰ ਤਕਨੀਕ ਆ ਗਏ ਉਹਦੇ ਕੋਲ ਪਹੀਆ ਆ ਗਿਆ ਉਹਦੇ ਕੋਲ ਹਥਿਆਰ ਆ ਗਏ ਔਜ਼ਾਰ ਆ ਗਏ ਖੇਤੀ ਕਰਨ ਲੱਗ ਗਿਆ ਫਿਰ ਉਹ ਮਸ਼ੀਨਾਂ ਬਣ ਗਈਆਂ ਹੁਣ ਉਸ ਤੋਂ ਅੱਗੇ ਦੇ ਅੱਗੇ ਕਿੰਨੀ ਆਟੋਮੇਸ਼ਨ ਹੋ ਗਈ ਉਹਦੇ ਸਿਰ 'ਤੇ ਅੱਜ ਇੱਕ ਮਨੁੱਖ ਜਿਹੜਾ ਉਹ 20 ਮਨੁੱਖਾਂ ਦੀ ਲੋੜ ਪੂਰੀ ਕਰਨ ਲਈ ਪੈਦਾ ਕਰ ਸਕਦਾ ਲੇਕਿਨ ਉਹਦੀ ਲੁੱਟ ਕਿਰਤ ਦਾ ਇੱਕ ਹਿੱਸਾ ਜਿਹੜਾ ਉਹ ਕੌਣ ਲੈ ਜਾਂਦਾ ਇੱਕੋ ਪਰਟੀਕੁਲਰ ਸਰਮਾਏਦਾਰ ਜਾਂ ਪਰਟੀਕੁਲਰ ਬੰਦਾ ਜਾਂ ਪਰਟੀਕੁਲਰ ਕਲਾਸ ਲੈ ਜਾਂਦੀ ਹੈ
ਜਿਹਨੂੰ ਇਕੱਠਾ ਕਰ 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 ਕਰਕੇ ਇਹਨੇ ਖੂਬ ਅੰਬਾਰ ਲਾ ਰਹੇ ਹਾਂ। ਤੋ ਅੱਜ ਦੀ ਜਿਹੜੀ ਸਥਿਤੀ ਸਾਡੀ ਹੈ ਕਿ ਇੰਨਾ ਅੰਬਾਰ ਲੱਗ ਗਿਆ ਸਰਮਾਏ ਦਾ ਕਿ ਉਹ ਸਰਮਾਇਆ ਸਰਮਾਏ ਦੇ ਅੰਦਰ ਬਹੁਤ ਵੱਡਾ ਔਗਣ ਹੈ। ਜਦੋਂ ਸਰਮਾਇਆ ਇਕੱਠਾ ਹੋ ਜਾਂਦਾ ਤਾਂ ਉਹਨੂੰ ਉਹ ਇਕੱਠਾ ਹੋਇਆ ਸਰਮਾਇਆ ਦੋ ਤਰੀਕੇ ਨੇ ਵਰਤਣ ਦੇ। ਇੱਕ ਤਾਂ ਉਹਨੂੰ ਤੁਸੀਂ ਸਮੂਹਿਕ ਭਲਾਈ ਲਈ ਵਰਤੋ, ਮਨੁੱਖਤਾ ਦੀ ਭਲਾਈ ਲਈ ਵਰਤੋ, ਦੂਜਾ ਕਿ ਉਹਨੂੰ ਤਾਂ ਹੋਰ ਪੈਸਾ ਕਮਾਓ ਜਿਹੜਾ ਜਿਹੜਾ ਵਾਪਰ ਰਿਹਾ ਜੀ, ਸਰਮਾਏ ਤੋਂ ਅੱਗੇ ਸਰਮਾਇਆ ਪੈਦਾ ਹੋ ਰਿਹਾ ਵਾਪਰ ਰਿਹਾ ਭਲਾਈ ਵਾਸਤੇ। ਸਰਮਾਇਆ ਕਿ ਬਹੁਤ ਵੱਡਾ ਵੱਡਾ ਜਿਹੜਾ ਨਿਜ਼ਾਮ ਹੈ, ਇਹ ਜਿਹੜਾ ਨਿਜ਼ਾਮ ਹੈ ਜਿੱਦਾਂ ਦਾ, ਉਹਦੇ ਅੰਦਰ ਬਹੁਤ ਵੱਡਾ ਇੱਕ ਭੈੜ ਹੈ, ਜਾਂ ਉਹਦੇ ਅੰਦਰ ਇੱਕ ਜੁਰਮਾਨਾ ਪੱਧਰ ਦਾ ਭੈੜ ਹੈ ਕਿ ਸਰਮਾਏ ਨਾਲ ਸਰਮਾਇਆ ਹੋਰ ਕਮਾਓ, ਉਹਦੇ ਅੰਦਰ ਕੋਈ ਜੁਰਮ ਵੀ ਕਰਨੇ ਪੈਂਦੇ ਕਰੋ। ਅੱਜ ਜਿਹੜਾ ਅੱਜ ਦਾ ਜਿਹੜਾ ਗਲੋਬਲ ਕੈਪੀਟਲਿਜ਼ਮ ਹੈ, ਅੱਜ ਕੈਪੀਟਲਿਜ਼ਮ ਦਾ ਕੋਈ ਦੇਸ਼ ਨਹੀਂ ਹੈ, ਉਹਦਾ ਕੋਈ ਦੇਸ਼ ਨਹੀਂ ਹੈ, ਕੋਈ ਧਰਮ ਨਹੀਂ ਹੈ, ਨਾ ਉਹ ਕ੍ਰਿਸਚਨ ਹੈ, ਨਾ ਯਹੂਦੀ ਹੈ, ਨਾ ਉਹ ਕੋਈ ਸਿੱਖ ਹੈ, ਨਾ ਹਿੰਦੂ ਹੈ, ਨਾ ਉਹ ਅਮਰੀਕਾ ਹੈ, ਨਾ ਕੁਛ ਵੀ ਨਹੀਂ ਹੈ ਉਹਦਾ। ਹਾਂ, ਉਹਦੇ ਘਰ ਜ਼ਰੂਰ ਹੈਗੇ ਆ, ਜਿੱਥੇ ਉਹ ਜ਼ਿਆਦਾ ਬੈਠੇ ਆ ਉੱਥੇ ਜ਼ਿਆਦਾ ਸੁੱਖ ਸਹੂਲਤਾਂ ਦੇ ਕੇ ਰੱਖਦੇ ਆ ਤਾਂ ਕਿ ਉੱਥੇ ਲੋਕ ਟਿਕੇ ਰਹਿਣ। ਇਜ਼ਰਾਈਲ ਹੈ, ਅਮਰੀਕਾ ਹੈ, ਯੂਰਪ ਹੈ, ਇੱਥੇ ਸੁੱਖ ਸਹੂਲਤਾਂ ਵੱਧ ਦਿੰਦੇ ਆ ਉਹ ਆਮ ਲੋਕਾਂ ਨੂੰ ਤਾਂ ਕਿ ਉੱਥੇ ਕੋਈ ਕਿਸੇ ਕਿਸਮ ਦੀ, ਲੇਕਿਨ ਉਹਦਾ ਜਿਹੜਾ ਉਹ ਸਾਰੀਆਂ ਸੁੱਖ ਸਹੂਲਤਾਂ ਜਿਹੜੀਆਂ ਨੇ ਉਹ ਸਾਡੇ ਵਰਗੇ ਦੇਸ਼ਾਂ ਦੀ ਦੇ ਸਿਰ 'ਤੇ ਦਿੰਦੇ ਆ। ਸਾਡੀ ਜਿਹੜੀ ਇੱਥੋਂ ਦੀ ਕਿਰਤ ਹੁੰਦੀ ਹੈ ਉਹਦੀ ਲੁੱਟ ਬਹੁਤ ਅੱਤਦੀ ਹੁੰਦੀ ਹੈ, ਤਾਂ ਕਿ ਸਾਡਾ ਅੱਜ ਵੀ ਭੋਜਨ ਦੇ ਲਾਲੇ ਪੈ ਹੁੰਦੇ ਉਹ ਵਿਚਾਰੇ ਜਿਹੜੇ ਮਾਈਗ੍ਰੇਟਰੀ ਲੇਬਰ ਸੀਗੇ, ਉਹਨਾਂ ਕੋਲ ਇੰਨਾ ਵੀ ਰਿਜ਼ਰਵ ਨਹੀਂ ਸੀਗਾ ਕਿ ਉਹ 10-15 ਦਿਨ 20 ਦਿਨ ਮਹੀਨਾ ਖਾ ਲੈਂਦੇ। ਠੀਕ ਹੈ ਨਾ, ਉਹ ਜਿਹੜੇ ਪੱਛਮੀ ਦੇਸ਼ ਨੇ, ਮੋਟਾ ਜਿਹਾ ਸਧਾਰਨ ਭਾਸ਼ਾ ਕਹਿ ਲਈਏ, ਤਾਂ ਉਹਦੇ ਉੱਥੋਂ ਦੇ ਆਮ ਲੋਕਾਂ ਨੂੰ ਜਿਹੜੀਆਂ ਸੁੱਖ ਸਹੂਲਤਾਂ ਮਿਲਦੀਆਂ ਨੇ, ਜਿਹਨੂੰ ਦੇਖ ਕੇ ਅਸੀਂ ਭੱਜਦੇ ਹਾਂ ਉੱਧਰ ਨੂੰ, ਉਹ ਸੁੱਖ ਸਹੂਲਤਾਂ ਕਿਹਦੇ ਸਿਰ 'ਤੇ ਮਿਲਦੀਆਂ ਨੇ? ਉਹ ਸਾਡੇ ਵਰਗੇ ਮੁਲਕਾਂ ਦੇ ਜਿਹੜੇ ਕਿਰਤੀ ਨੇ ਉਹਨਾਂ ਦੀ ਲੁੱਟ, ਜਦੋਂ ਕਿਰਤ ਦੀ ਹੁੰਦੀ ਹੈ ਤਾਂ ਉਹਦੇ 'ਚ ਬਹੁਤ ਅੱਤ ਦੀ ਲੁੱਟ ਹੁੰਦੀ ਹੈ। ਉਹਦੇ ਆਪਾਂ ਦੇਖ ਰਹੇ ਕਿਸਾਨ ਕਹਿਣ ਨੂੰ ਕਿਸਾਨ ਹੈ, ਪਹਿਲੇ ਕੀ ਪੈਂਦਾ ਉਹਦੇ, ਉਹਦੀ ਅੱਤ ਦੀ ਲੁੱਟ ਹੈ ਕਿ ਕਿਸਾਨ ਜ਼ਮੀਨ ਦਾ ਮਾਲਕ ਹੋਣ ਦੇ ਬਾਵਜੂਦ ਵੀ ਜਿਹੜਾ ਛੋਟਾ ਔਰ ਮੱਧਮ ਕਿਸਾਨ ਹੈ ਉਹਦੇ ਪੱਲੇ ਕੁਛ ਨਹੀਂ ਪੈਂਦਾ। ਕਿਉਂ? ਕਿਉਂਕਿ ਉਹਦਾ ਸਿਸਟਮ ਇੱਦਾਂ ਦਾ ਬਣਾਤਾ ਉਹਨਾਂ ਨੇ ਕਿ ਉਹਦੀ ਜਿਹੜੀ ਕਿਰਤ ਦੀ ਲੁੱਟ ਇਸ ਹੱਦ ਦੀ ਹੈ ਕਿ ਉਹਦੇ ਪੱਲੇ ਕੁਛ ਨਹੀਂ ਪੈਣਾ, ਅਤੇ ਬਾਕੀ ਮਜ਼ਦੂਰ ਦੇ ਤਾਂ ਪੱਲੇ ਪੈਣਾ ਹੀ ਕੀ। ਤਾਂ ਆਪਾਂ ਦੇਖ ਲਿਆ ਕਿ ਜਿਹੜੇ ਵਿਚਾਰੇ ਮਜ਼ਦੂਰ ਬੈਠੇ ਸੀਗੇ ਉਹਨਾਂ ਕੋਲ ਇੰਨਾ ਵੀ ਹੌਸਲਾ ਨਹੀਂ ਸੀਗਾ ਕਿ ਉਹ ਮਹੀਨਾ ਬੈਠ ਕੇ ਘਰ ਵਿਹਲੇ ਖਾ ਲੈਂਦੇ, ਇੰਨਾ ਵੀ ਉਹਨਾਂ ਕੋਲ ਰਿਜ਼ਰਵ ਨਹੀਂ ਸੀਗਾ ਜੀ। ਤੋ ਇਹ ਜਿਹੜਾ ਸਾਰਾ ਸਿਸਟਮ ਹੈ, ਇਹਨੂੰ ਯਾਦ ਰੱਖਣਾ ਬਹੁਤ ਜ਼ਰੂਰੀ ਹੈ ਕਿ ਕੌਣ ਨੇ ਉਹ ਜਿਹੜੇ ਇਹ ਸਾਰਾ ਕੁਛ ਕਰਨਾ ਚਾਹ ਰਹੇ ਆ। ਉਹਨਾਂ ਨੂੰ ਵੀ ਹਮੇਸ਼ਾ ਯਾਦ, ਉਹਨੂੰ ਯਾਦ ਨਹੀਂ ਰੱਖਾਂਗੇ ਤਾਂ ਫਿਰ ਵੀ ਸਾਨੂੰ ਗੱਲ ਜਿਹੜੀ ਕਿਤੇ ਨਾ ਕਿਤੇ ਉਹ ਕੜੀ ਟੁੱਟ ਜਾਏਗੀ ਕਿ ਕੌਣ ਲੋਕ ਨੇ ਉਹ ਟੌਪ ਦੁਨੀਆ ਦੇ 1%। 1% ਕਹਿਣਾ ਵੀ ਚਲੋ ਕਹਿ ਲਓ 1%, ਸਧਾਰਨ ਕਹਿਣ ਨੂੰ ਸੌਖਾ ਹੈ, ਲੇਕਿਨ 1% ਵੀ ਨਹੀਂ ਹੈਗੇ ਉਹ 0.1% ਨੇ। ਇਹ ਬਿਲਕੁਲ ਸਾਰਿਆਂ ਨੂੰ ਸ਼ਾਮਲ ਕਰ ਲਓ, ਵੱਡੇ ਵੱਡੇ ਪੋਲੀਟੀਸ਼ੀਅਨ ਵੀ ਕਰ ਲਓ, ਸਮਗਲਰ ਵੀ ਕਰ ਲਓ, ਵੱਡੇ ਵੱਡੇ ਅਫਸਰ ਵੀ ਕਰ ਲਓ, ਜਿਹੜੇ ਵੱਡੇ ਵੱਡੇ ਉਹ ਸਾਰੇ ਸ਼ਾਮਲ ਕਰ ਲਓ 1% ਨੇ ਉਹ, ਬਾਕੀ 99% ਜਿਹੜੇ ਨੇ ਉਹ ਕਿਸੇ ਨਾ ਕਿਸੇ ਸ਼ਕਲ 'ਚ ਕਿਰਤ ਕਰਦੇ ਆ। ਠੀਕ ਹੈ, ਕੋਈ ਕੋਈ ਵੱਡੀ ਵੱਡੀ ਤਨਖਾਹ ਵਾਲੀ ਕਿਰਤ ਕਰਦਾ, ਕੋਈ ਛੋਟੀ ਤਨਖਾਹ ਵਾਲੀ ਕਿਰਤ ਕਰਦਾ, ਕੋਈ ਵੱਧ ਕਮਾਈ ਵਾਲੀ ਕਿਰਤ ਕਰਦਾ, ਕੋਈ ਛੋਟ ਘੱਟ ਕਮਾਈ ਵਾਲੀ ਕਰਦਾ, ਉਹਦੇ 'ਚ ਕੋਈ ਵਪਾਰੀ ਹੈ, ਛੋਟਾ ਹੈ, ਮੱਧਮ ਹੈ, ਚਲੋ ਉਹ ਸਾਰੇ ਕਿਸਮ ਲਾ ਲਓ, ਲੇਕਿਨ ਜਿਹੜੇ ਟੌਪ 1% ਦੇ ਅੱਤ ਦੇ ਅਮੀਰ ਨੇ, ਉਹ ਅੱਤ ਦੇ ਅਮੀਰ ਪੂਰੀ ਦੁਨੀਆਂ ਦੇ ਇਸ ਵੇਲੇ ਤਾਲਮੇਲ 'ਚ ਚੱਲਦੇ ਆ। ਠੀਕ ਆ, ਆਪਸ 'ਚ ਕੰਪੀਟੀਸ਼ਨ ਵੀ ਕਰਦੇ ਆ, ਇੰਨੀ ਕੋਈ ਕੰਪੀਟੀਸ਼ਨ ਨਹੀਂ ਕਰਦੇ, ਇੱਕ ਦੂਜੇ ਨੂੰ ਜਿਹਨੂੰ ਕਹਿੰਦੇ ਆ ਪਛਾੜਨ ਦੀ ਵੀ ਕੋਸ਼ਿਸ਼ ਕਰਦੇ ਆ, ਲੇਕਿਨ ਉਹ ਪਛਾੜਨ ਵਾਲਾ ਜਿਹੜਾ ਵਰਤਾਰਾ ਉਹਨੂੰ ਬਹੁਤ ਜ਼ਿਆਦਾ ਵਧਾਉਂਦੇ ਨਹੀਂ, ਉਸ ਵਾਸਤੇ ਲੜਦੇ ਨਹੀਂ ਇੱਕ ਦੂਜੇ ਨਾਲ। ਵਰਲਡ ਵਾਰਾਂ ਲੜੀਆਂ ਉਹਨਾਂ ਨੇ, ਜਿਹੜੀ ਦੁਨੀਆਂ ਦੀਆਂ ਦੋ ਸੰਸਾਰ ਜੰਗਾਂ ਲੜੀਆਂ ਇਸੇ ਕਰਕੇ ਲੜੀਆਂ ਨਾ, ਕਾਹਦੇ ਵਾਸਤੇ ਲੜੀਆਂ ਸੀ ਉਹ ਮੰਡੀਆਂ ਵੰਡਣ ਲਈ, ਕਿਹੜੇ ਸਾਮਰਾਜ ਕੋਲੇ, ਕਿਹੜੇ ਸਾਮਰਾਜੀ ਕੋਲੇ ਕਿੰਨੀ ਮੰਡੀ ਜਾਏਗੀ। ਉਹ 'ਚ ਜਿਹੜਾ ਬਰਤਾਨੀਆ ਸੀਗਾ ਉਹ ਬਾਕੀਆਂ ਨੂੰ ਮਾਤ ਦੇ ਗਿਆ, ਹੁਣ ਅਮਰੀਕਾ ਬਾਅਦ ਦੇ ਮਾਤ ਦੇ ਗਿਆ ਦੂਸਰੀ ਸੰਸਾਰ ਜੰਗ ਤੋਂ ਬਾਅਦ। ਤਾਂ ਉਹ ਦੋ ਸੰਸਾਰ ਜੰਗਾਂ ਨੂੰ ਲੜੀਆਂ, ਲੇਕਿਨ ਦੋ ਸੰਸਾਰ ਜੰਗਾਂ ਲੜ ਕੇ ਉਹਨਾਂ ਨੇ ਸਬਕ ਸਿੱਖ ਲਿਆ ਕਿ ਆਪਸ 'ਚ ਨਾ ਲੜੋ। ਉਹ ਦੋ ਸੰਸਾਰ ਜੰਗਾਂ ਦੀ ਵੀ ਬੜੀ ਕਮਾਲ ਦੀ ਹਿਸਟਰੀ ਹੈ ਕਿ ਦੋ ਸੰਸਾਰ ਜੰਗਾਂ ਜੋ ਚੱਲ ਰਹੀਆਂ ਸੀਗੀਆਂ ਉਹਨਾਂ ਦਾ ਪੈਸਾ ਇੱਕੋ ਥਾਂ ਤੋਂ ਆ ਰਿਹਾ ਸੀ। ਅੱਛਾ ਜੀ, ਉਹ ਮੁਲਕ ਆਪਸ ਲੜ ਰਹੇ ਸੀਗੇ, ਲੇਕਿਨ ਬੈਂਕਰ ਜਿਹੜੇ ਸੀਗੇ ਉਹਨੂੰ ਪੈਸਾ ਦੇ ਰਹੇ ਸੀ, ਉਹਨੂੰ ਪੈਸਾ ਦੇ ਰਹੇ ਸੀ। ਜਿੱਦਾਂ ਸਾਡੇ ਅੱਜ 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 ਦਾ ਜਿਹੜਾ ਸਰਮਾਏਦਾਰ ਹੈ ਉਹ ਦੋਨਾਂ ਪਾਰਟੀਆਂ ਨੂੰ ਪੈਸਾ ਦਿੰਦਾ, ਲੜ ਰਹੇ ਦੋ ਮੁਲਕ ਲੜ ਰਹੇ ਆਪਸ ਲੜ ਰਹੇ, ਲੇਕਿਨ ਬੈਂਕਰ ਉਹਨੂੰ ਵੀ ਪੈਸਾ ਦੇ ਰਿਹਾ, ਉਹਨੂੰ ਪੈਸਾ ਦੇ ਰਿਹਾ। ਤੋ ਅੱਜ ਜਿਹੜੇ ਇਹ ਵਰਤਾਰਾ ਹੈ ਇਹ ਆਪਸ ਜਿਹੜੇ ਲੜਦੇ ਆ ਉਹਨਾਂ ਨੇ ਉਹ ਵਰਤਾਰਾ ਛੱਡਤਾ, ਹੁਣ ਉਹ ਕਰਕੇ ਸਮਝੌਤਾ, ਉਹ ਸਮਝੌਤਾ ਕਰਨ ਵਾਸਤੇ UNO ਬਣਾਈ ਸੀਗੀ, ਉਹਦਾ ਹਿੱਸਾ WHO ਵੀ ਹੈ, ਸਭ ਕੁਛ ਹੈ। ਤੇ ਉਹ ਆਪਣੇ ਹਿੱਤਾਂ ਵਾਸਤੇ ਬਣਾਈਆਂ ਸੀਗੀਆਂ, ਲੇਕਿਨ ਅੱਜ ਉਹਨਾਂ ਨੂੰ ਉਹ ਜਦੋਂ ਵਿੱਚ ਵਿੱਚ ਕਿਤੇ ਬਗਾਵਤ ਹੋ ਜਾਂਦੀ ਹੈ ਜਾਂ ਵਿੱਚ ਵਿੱਚ ਆਤਮਾ ਵਾਲੇ ਬੰਦੇ ਆ ਜਾਂਦੇ ਆ, ਫਿਰ ਉੱਥੇ ਉਹ ਤੰਗ ਵੀ ਹੁੰਦੇ ਆ,
जिन्हें अंतरराष्ट्रीय इदारे ने जिन्हें उपर बड़ा मनुखवादी जा भलाई के बिले लगे हुए हैं, चाहे यूनिसेफ है, यूएनओ है, WHO है, वर्ल्ड बैंक आई एम एफ वर्गी संस्थावान तक है, साम्राज्य संस्थावान ने शाकी तो यह जो सारे सारी संस्थावान ने जो अंतरराष्ट्रीय संस्थावान ने कितने ना कि सारिया उनते कंट्रोल करते हैं। खास किवें कंट्रोल करते हैं? डीप स्टेट, डीप स्टेट के तरीके उन्होंने संस्थावान कंट्रोल करते हैं, उन्होंने अंदर बंदे बांटते हैं, उन्होंने फिर बता जो सारा जगाड़ जो सारा फंक्शन कम। तो यह सारे का सारा कितने भी याद रखना बहुत जरूरी है कि दुश्मन कौन है, क्योंकि जब तक अभी दुश्मन याद नहीं रखा सू फिर सच की खोज अभी कितना ना कि साढ़ा कमजोर पै जाएगी कड़ी। तो दुश्मन की करना चाह रहा है? सरमाए नाल होर सरमाया, होर सरमाया, होर सरमाया, वो भलाई नहीं करना चाहता जी। बिल गेट्स वर्गे बंदे दुनिया का सब तो बड़ा कहते फिलंथ्रोपिस्ट है, सब तो बड़ा समाज सेवी है, साइंस के जनरल च आर्टिकल आया है कि बिल गेट का 1 रुपये की चैरिटी मीनस 10 रुपए का प्रॉफिट, साइंस के जनरल च आर्टिकल आया है, साइंटिस्ट ने लिखा, कोई पोलिटिकल बंदा नहीं कह रहा, साइंटिस्ट साइंस के जनरल च आर्टिकल लिख रहा कि बिल गेट की चैरिटी ड्यूटी ना जाए, वो 1 रुपया चैरिटी करता है, वो बदले में 10 रुपये $10 वापस आते हैं वो चैरिटी भी, क्योंकि क्योंकि उन्होंने लॉ बनाता कि हर जरा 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 कारपोरेट आया उन्होंने कहते कारपोरेट रिस्पोंसिबिलिटी कुछ इदा की बनाती उन्होंने फंड कि हर कारपोरेट को 90% ऑफ द प्रॉफिट समाज सेवा से खर्चना पड़ेगा। उन्होंने की किया अपनी बढ़ चुके अपनी समाज सेवी संस्था बना लिया, वो बाकी बाकी समाज सेवी संस्थाओं को देने की बजाय पहले उन्होंने समाज सेवी संस्थाओं को दिता, समाज सेवी संस्थाओं को बहुत कंट्रोल रही बहुत सारिया ने कई कम करी जा पसंद नहीं है। तो उन्होंने की किया अपनी समाज सेवी संस्थाव बना लिया, वो समाज सेवी संस्थाव अगर फिर टैक्स बेनीफिट ले लेंदियां ने, कोई TG लैके बैठा है, कोई अल्ड्रेड धारना माने वो विदेशों वाली लैके बैठा है, कोई कोई इनकम टैक्स फ्री होने वाले लैके बैठा है, तो वो पब्लिक का पैसा भी टैक्सा तो भी बचते हैं, वो अपने जेडे जेडे NGO समाज से भी जो काम ने वो भी अपने बिजनेस वास्ते वरतते हैं। तो इस किस्म का वर्तारा जोड़ा इस लैवल से चला गया कि सरकार ने कोई बंदिश भी लाई सी भी तुम एक 90% प्रॉफिट जो घट्टो घट समाज सेवा से लाओगे वो भी उन्होंने नहीं लाना चाहते हो, और अज उस तो अगे चले गए, उस तो अगे चले गए, हुण तो हुण हुण चिंता की उन्होंने चिंता यह है कि वह सारा इतिहास जानते हैं, इतिहास उन्होंने पढ़ाया, उन्होंने को बहुत सियाने बंदे हैं, बहुत सुपर ब्रेन जो दुनिया की रखे उन्होंने सुपर ब्रेन, फर्स्ट वर्ल्ड वार आई रूस निकल गया उन्होंने चुंगल चो, सैकेंड वर्ल्ड वार आई चाइना निकल गया, फिर बाद छोटे मोटे मुल्क होर भी हौली हौली निकल गए जो उन्होंने चुंगल चो निकल गए, जिन्होंने सो समाजवाद डिकलेयर करता भी असी असी अपनी मैनेजमेंट आप कर लेंगे तुहाडी लोड़ नहीं सानू, हम डरते हैं कि साड़ी जी इदारेदारी है बाकी जो देश ने उत्थों भी खत्म ना हो जाए, और बाकी देशों से जो साडा देश है उन्होंने उपर खास तौर पर उन्होंने टारगेट चाहिए, क्यों? क्योंकि असी आबादी बहुत बड़ी है, बहुत बड़ी मंडी 140 करोड़ की मंडी जी एड्डी वड्डी मंडी दुनिया होर नहीं बची, कोई चाइना अपने अपने किस्म की मंडी है वो बहुत ही दखलदाजी नहीं होने देंगे, अपने हिसाब न होने देंगे, रूस अपने किस्म की है वो नहीं होने देता, तो साढ़े वर्गे मुल्क जो खास इस गल का जो कहते हैं मैदान बन गए हैं कि साढ़े अंदर सारे का सारा वो जो साम्राज्य लुट कसुट सी वो अंदर सा हर किस्म का गंदे तो गंदा एक्सपैरीमेंट और गंदे तो गंदा रूप दिखेगा और दिख रहा, जिस करके सानू जरा साड़ी जिम्मेवारी होर भी इतिहासिक जिम्मेवारी जी वध बन जाती है। तो वह जो मैं कह रहा है जी जी एक गल करके आप इस गल बंद करते हैं कि मैं जो कह रहा कि हम इस तो भी अगे चले गए, हूँ की करना चाह रहे हो कि इस बगावत की पॉसीबिलिटी रूल आउट करने नील करना चाहते हो कि कोई यहोजी संभावना खड़ी ना हो जाए बी कल सा जरा बचा खुचया सा जरा जरा अदारा है बची खुशी सा फील्ड है बचे खुशे देश ने उतों भी साड़ी सरदारी खत्म हो जाए तो चैलेंज होते तो उन्होंने की उन्होंने लिए की करना चाहते हो कि कंप्लीट कंट्रोल करना चाहते हम मनुख को पूर्ण कंट्रोल करना चाहते हैं, वो इदा का मनुख बना चाहते हैं जोड़ा उन्होंने इशारे चले, वो मनुख के अंदर जी मनुखता वाली जारी गल है बगावत
ਕਰਨ ਵਾਲੀ ਗੱਲ ਹੈ, ਆਜ਼ਾਦ ਸੋਚ ਰੱਖਣ ਵਾਲੀ ਗੱਲ ਹੈ, ਉਹ ਖਤਮ ਕਰ ਦਿਓ। ਉਹਦੇ ਅੰਦਰ ਸਾਰੀ ਸਾਰੇ ਜਿਹੜੇ ਨੇ ਕਿ ਇਹਦਾ ਇੱਦਾਂ ਦਾ ਇੱਦਾਂ ਦਾ ਇੱਦਾਂ ਦੇ ਟੀਕੇ ਲੈ ਕੇ ਆਓ ਕਿ ਬੰਦੇ ਮਾਨਸਿਕ ਤੌਰ 'ਤੇ ਹੀ ਅਪੰਗ ਹੋ ਜਾਣ, ਬਹੁਤ ਜਿਹਨੂੰ ਗਰੀਬੀ 'ਚ ਆ ਜਾਣ, ਕਿ ਉਹ ਕੋਈ ਸੋਚ ਨਾ ਸਕਣ, ਬਹੁਤਾ ਕੋਈ ਕਲਾਕਾਰੀ ਨਾ ਕਰ ਸਕਣ, ਕੋਈ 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 ਆਪਣੀ ਆਜ਼ਾਦ ਸੋਚ ਨਾ ਹਸੀਅਤ ਨਾ ਰੱਖਣ, ਸਿਰਫ ਸਾਡੇ ਕੰਮ ਕਰਨ ਅਤੇ ਸਾਡੇ ਜਾਂ ਤਾਂ ਸਾਡੇ ਕੰਮ ਹੀ ਹੋਣ, ਜਾਂ ਸਾਡੇ ਕੰਜ਼ੂਮਰ ਹੋਣ, ਜਾਂ ਸਾਡੀਆਂ ਵਸਤਾਂ ਦੇ ਖਰੀਦਦਾਰ ਹੋਣ ਅਤੇ ਜਾਂ ਸਾਡੇ ਕੰਮ ਹੀ ਹੋਣ। ਇਸ ਪੱਧਰ 'ਤੇ ਉਹ ਹੁਣ ਸੋਚਦੇ ਹੈ। ਉਹਦੇ ਅੰਦਰ ਚਿੱਪ ਲਾਉਣ ਵਾਲੀ ਗੱਲ ਜਿਹੜੀ ਵਾਰ ਵਾਰ ਆ ਰਹੀ ਹੈ, ਤੁਸੀਂ ਨੋਟ ਕੀਤੀ ਹੋਣੀ ਹੈ, ਹੁਣ ਇੱਕ ਚਿੱਪ ਲੈ ਕੇ ਆ ਰਹੇ ਹੈ। ਉਹਨਾਂ ਦਾ ਅਲਟੀਮੇਟ ਟਾਰਗੇਟ ਹੈ ਕਿ ਹਰ ਵਿਅਕਤੀ ਦੇ ਅੰਦਰ ਇੱਕ ਚੌਲ ਜਿੰਨੇ ਦੇ ਦਾਣੇ ਜਿੰਨੀ ਚਿੱਪ ਲਾ ਦਿਓ, ਉਸ ਚਿੱਪ ਦੇ ਅੰਦਰ ਹਰ ਇਨਫੋਰਮੇਸ਼ਨ ਹੈ ਕਿ ਤੁਸੀਂ ਕੀ ਕਰ ਰਹੇ ਹੋ, ਕਿੱਥੇ ਜਾ ਰਹੇ ਹੋ, ਕੀ ਸੋਚ ਰਹੇ ਹੋ, ਉਹ ਸਾਰੇ ਦਾ ਸਾਰਾ ਕਿਤੇ ਉਹਦੇ ਬਾਰੇ 'ਚ ਇਹ ਗੱਲ ਵੀ ਕਹੀ ਜਾ ਰਹੀ ਹੈ ਕਿ ਤੁਹਾਡੀ ਇਮੋਸ਼ਨਸ ਤੱਕ ਨੂੰ ਉਹ ਨੋਟ ਕਰੇਗੀ, ਕੰਟਰੋਲ ਕਰ ਸਕਦੇ, ਕੁਝ ਕੰਟਰੋਲ ਤੁਹਾਡੇ ਕਿਵੇਂ ਕਿਵੇਂ ਸੋਚਦੇ ਹੋ, ਤੁਹਾਡੀ ਸੋਚ ਨੂੰ ਵੀ ਮੋਡੀਫਾਈ ਕਰ ਸਕਦੇ, ਉਹ ਚਿੱਪ ਦੇ ਲੈਵਲ 'ਤੇ ਜਾ ਰਹੇ। ਇਹ ਦੇਖੋ ਇੱਕ ਕਿੱਡਾ ਕਿੱਡਾ ਕ੍ਰਿਮੀਨਲ ਜਿਹਨੂੰ ਕਹਿੰਦੇ ਆ, ਕਿ ਇੱਕ ਪਰਮਾਤਮਾ ਦਾ ਜਿਹੜਾ ਕ੍ਰੀਏਚਰ ਹੈ, ਜਿਹਨੂੰ ਪਰਮਾਤਮਾ ਨੇ ਪਾਵਰ ਦੇਣ ਲੱਗਿਆ, ਆਪਣੀ ਪਾਵਰ ਦੇਣ ਲੱਗਿਆ, ਮਤਲਬ ਸੀ ਤੱਕ ਨਹੀਂ ਕੀਤੀ ਕਿ ਉਹਨੇ ਇੰਨੀ ਪਾਵਰ ਦੇਤੀ ਉਸ ਮਨੁੱਖ ਨੂੰ ਕਿ ਤੂੰ ਸ਼ੈਤਾਨ ਬਣਨਾ, ਸ਼ੈਤਾਨ ਬਣ ਲੈ, ਲੇਕਿਨ ਤੈਨੂੰ ਆਜ਼ਾਦੀ ਦੇਣੀ ਜ਼ਰੂਰੀ ਹੈ, ਜੇ ਆਜ਼ਾਦੀ ਨਹੀਂ ਦੇਵਾਂਗੇ ਤਾਂ ਤੂੰ ਮਨੁੱਖ ਨਹੀਂ ਬਣਦਾ। ਉਸ ਆਜ਼ਾਦੀ ਨੂੰ ਇਹ ਜਿਹੜੇ ਜ਼ਾਲਮ ਨੇ ਇਹ ਕੰਪਲੀਟ ਤੌਰ 'ਤੇ ਖਤਮ ਕਰਨਾ ਚਾਹੁੰਦੇ ਆ, ਔਰ ਉਸ ਖਤਮ ਕਰਨ ਦੇ ਵਿੱਚ ਇਹ ਜਿਹੜੀ ਜੋ ਅੱਜ ਆਹ ਵਰਤਾਰਾ ਹੋ ਰਿਹਾ ਕਰੋਨਾ ਵਾਇਰਸ ਦਾ ਔਰ ਵੈਕਸੀਨੇਸ਼ਨ ਦਾ ਔਰ ਜਿਹੜਾ ਸਾਰਾ ਇਸ ਵਰਤਾਰਾ, ਉਹਦਾ ਇੱਕ ਹਥਿਆਰ ਹੈ। ਇਹ ਹਥਿਆਰ ਬਿਲਕੁਲ ਨਵਾਂ ਹੈ, ਨਵਾਂ ਜਿਹਦੀ ਸੈਂਸ ਕਿ ਐਡੇ ਵੱਡੇ ਪੱਧਰ 'ਤੇ ਪਹਿਲਾਂ ਯੂਜ਼ ਨਹੀਂ ਸੀ ਕਰ ਰਹੇ ਇਹਨੂੰ। ਇਹ ਹਥਿਆਰ ਨੂੰ ਹੁਣ ਬਹੁਤ ਸਾਰੇ ਜਿਹੜੇ ਪੋਲੀਟੀਕਲ ਪਾਰਟੀਆਂ ਨੇ ਉਹ ਵੀ ਕਨਫਿਊਜ਼ ਨੇ, ਇੰਕਲੂਡਿੰਗ ਕਮਿਊਨਿਸਟ ਪਾਰਟੀਆਂ, ਜਿਹੜੇ ਕਮਿਊਨਿਸਟ ਆਪਣੇ ਆਪ ਨੂੰ ਬੜਾ ਪੱਟੇ ਖਾਂ ਸਮਝਦੇ ਆ ਵੀ ਅਸੀਂ ਸਾਮਰਾਜ ਦੀਆਂ ਬੜੀਆਂ ਬੜੀਆਂ ਚਾਲਾਂ ਨੂੰ ਸਮਝਦੇ ਹਾਂ ਅਤੇ ਆਪਣੇ ਆਪ ਨੂੰ ਕਹਿੰਦੇ ਹਾਂ ਵੀ ਅਸੀਂ ਬੜੇ ਸਿਆਣੇ ਹਾਂ ਬਾਕੀਆਂ ਨਾਲੋਂ, ਉਹਨਾਂ ਨੂੰ ਵੀ ਸਮਝ ਨਹੀਂ ਆ ਰਹੀ, ਤੁਸੀਂ ਦੇਖੋਗੇ ਕਿ ਉਹ ਵੀ ਭੰਬਲ ਗੁੱਸੇ 'ਚ ਪਏ ਪਏ ਆ, ਅਤੇ ਉਹ ਬਾਕੀ ਜਿਹੜੇ ਡਾਕਟਰ ਨੇ, ਬਹੁਤ ਸਾਰੇ ਸਾਇੰਟਿਸਟਾਂ ਦੀ ਇੱਕ ਬਹੁਤ ਮਿਨੋਰਟੀ ਜਿਹੜੀ ਇਹ ਗੱਲ ਕਰ ਰਹੀ ਹੈ, ਡਾਕਟਰ ਸ਼ਿਵਾ ਵਰਗੀ, ਕੋਈ ਡਾਕਟਰ ਹੈਗਡੇ ਵਰਗੇ, ਕੋਈ ਬਿਸ ਰੂਪ ਚੌਧਰੀ ਕਰ ਰਿਹਾ, ਹੋਰ 4-5 ਸਾਇੰਟਿਸਟ ਆ ਗਏ, ਉਹ ਜਿਹੜਾ ਸੀਗਾ ਜਿਹਨੂੰ ਆਪਾਂ ਜਿਹਦੀ ਵੀਡੀਓ ਆਪਾਂ ਕੈਲਕੂਲੇਟ ਕੀਤੀ ਸੀ, ਕੀ ਨਾਮ ਸੀ ਉਹਦਾ, ਵਟਸਐਪ ਵਟ ਗੋ ਵਸਕੀ, ਇਹੋ ਜਿਹੇ ਕੁਛ ਬਹੁਤ ਮਿਨੋਰਟੀ ਆਫ ਦੇ ਸਾਇੰਟਿਸਟ ਨੇ, ਮਿਨੋਰਟੀ ਜਿਹੜੀ ਬੜੀ ਬੜੀ ਥੋੜੀ ਗਿਣਤੀ ਆ ਜਿਹੜੀ ਇਹਦੇ ਤੇ, ਥੋੜੀ ਗਿਣਤੀ ਹੈ, ਥੋੜੀ ਗਿਣਤੀ, ਲੇਕਿਨ ਗਿਣਤੀ ਵੱਧ ਜਾਏਗੀ, ਕਿਉਂਕਿ ਸੱਚ ਜਿਹੜਾ ਬਹੁਤ ਜਲਦੀ ਮਲਟੀਪਲਾਈ ਵੀ ਕਰਦਾ, ਸੱਚ ਜਦੋਂ ਮਲਟੀਪਲਾਈ ਕਰਦਾ, ਸੱਚ ਕਹਿਣ ਵਾਲੇ ਜਿਹੜੇ ਪਹਿਲੇ ਵਿਅਕਤੀ ਹੁੰਦੇ ਆ, ਜਾਂ ਜਿਹੜੇ ਪਹਿਲਾਂ ਜਦੋਂ ਮਿਨੋਰਟੀ ਹੁੰਦੀ ਉਦੋਂ ਉਹਨਾਂ ਨੂੰ ਕੁਰਬਾਨੀ ਕਰਨੀ ਪੈਂਦੀ ਹੈ, ਲੇਕਿਨ ਜਦੋਂ ਸੱਚ ਆਪਣਾ ਉਹ ਸੱਚ ਦੇ ਵਿੱਚ ਗੁਣ ਹੈ ਜੀ, ਇਹ ਸੱਚ 'ਤੇ ਜਿੰਨੇ ਮਰਜ਼ੀ ਤੁਸੀਂ ਉਹਨੂੰ ਢੱਕਣ ਦੀ ਕੋਸ਼ਿਸ਼ ਕਰੋ, ਸੱਚ ਨੇ ਆਪਣਾ ਸਿਰ ਚੱਕ ਲੈਣਾ, ਕਿਸੇ ਨਾ ਕਿਸੇ ਸ਼ਕਲ ਚੱਕੇਗਾ, ਆਪਣਾ ਤਾਂ ਇਤਿਹਾਸ ਪਿਆ, ਆਪਣਾ ਇਤਿਹਾਸ ਪਿਆ, ਸਿੱਖੀ ਦਾ ਇਤਿਹਾਸ ਤਾਂ ਇਸ ਮਾਮਲੇ 'ਚ ਕਮਾਲ ਦਾ ਇਤਿਹਾਸ ਹੈ, ਕਿ ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਸੀਗੇ ਉਦੋਂ ਵੀ ਸਿੱਖੀ ਖਤਮ ਰਹੀ, ਖਤਮ ਨਹੀਂ ਹੋਈ, ਸਿਰ ਦਾ ਮੁੱਲ ਸੀਗਾ ਕਿ ਸਿੱਖ ਦਾ ਸਿਰ ਵੱਢ ਕੇ ਲਿਆਓ ਅਤੇ ਇੰਨੀਆਂ ਮੋਹਰਾਂ ਲੈ ਜਾਓ, ਇਸ ਤੋਂ ਵੱਡਾ ਤਾਂ ਕੋਈ ਸੰਕਟ ਨਹੀਂ ਹੋ ਸਕਦਾ ਨਾ, ਅੱਜ ਤਾਂ ਅੱਜ ਦੇ ਯੁੱਗ ਸੰਕਟ ਆ ਨਹੀਂ ਸਕਦਾ, ਕਿਉਂਕਿ ਅੱਜ ਇੱਦਾਂ ਦਾ ਨਹੀਂ ਕਰ ਸਕਦੇ ਤੁਸੀਂ, ਕਿਉਂਕਿ ਅੱਛਾ ਇੱਕ ਗੱਲ ਇੱਥੇ ਵੀ ਕਰਨੀ ਬਹੁਤ ਜ਼ਰੂਰੀ ਹੈ ਕਿ ਇਹ ਜਿਹੜੇ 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 ਹਿੰਸਕ ਤਰੀਕੇ ਹੈ ਕਿ ਲੱਠੀਆਂ ਮਾਰੋ, ਟੀਅਰ ਗੈਸ ਚਲਾਓ, ਗੋਲੀ ਚਲਾਓ, ਬੰਬ ਚਲਾਓ, ਇੱਦਾਂ ਮਾਰੋ, ਇਹ ਤਰੀਕੇ ਅੱਜ ਇਸ ਯੁੱਗ ਵਰਤਣੇ ਅਸੰਭਵ ਹੋ ਗਏ ਹੈ, ਕਿਉਂਕਿ ਮਨੁੱਖ ਦੀ ਮਨੁੱਖਤਾ ਦੀ ਚੇਤਨਤਾ ਇਸ ਪੱਧਰ 'ਤੇ ਆ ਗਈ ਹੈ ਕਿ ਜਦੋਂ ਵੀ ਕੋਈ ਹਿੰਸਾ ਕਰਦਾ ਤਾਂ ਮਨੁੱਖਤਾ ਉਹਦੇ ਉਲਟ ਹੋ ਜਾਂਦੀ ਹੈ। ਤੁਸੀਂ ਪਾਇਆ ਹੋਊਗਾ ਜਿੱਥੇ ਵੀ ਹਿੰਸਾ ਹੋਏਗੀ, ਔਰ ਗਾਂਧੀ ਨੂੰ ਬੜੀ ਕਮਾਲ ਦੀ ਗੱਲ ਸਮਝ ਆ ਗਈ ਸੀ ਇਹ ਗੱਲ ਬਹੁਤ ਪਹਿਲਾਂ, ਜਿਹਨੂੰ ਪਜਾਇਆ ਸੀ ਗਾਂਧੀ ਨੂੰ ਪਸੰਦ ਕਰੀਏ ਭਾਵੇਂ ਨਾ ਕਰੀਏ, ਲੇਕਿਨ ਗਾਂਧੀ ਦਾ ਤਰੀਕਾ ਸੀਗਾ, ਗਾਂਧੀ ਨੂੰ ਜਿਹੜੀ ਗੱਲ ਸਮਝ ਆਈ ਸੀਗੀ ਕਿ ਕੁੱਟ ਖਾਓ, ਔਰ ਬੰਦਾ ਤੁਸੀਂ ਨੋਟ ਕੀਤਾ ਹੋਣਾ ਗਾਂਧੀ ਦੇ ਜਿੰਨੀਆਂ ਮੂਵਮੈਂਟਾਂ ਨੂੰ ਕੈਲਕੂਲੇਟਰ ਢੰਗ ਨਾਲ ਕੁੱਟ ਖਾਂਦਾ ਸੀਗਾ। ਹਾਂਜੀ ਹਾਂ, ਤੇ ਨਾਲ ਦੀ ਨਾਲ ਹਾਹਾਕਾਰ ਮੱਚ ਜਾਂਦੀ ਸੀ ਤੇ ਬਰਤਾਨੀਆ ਦੀ ਥੂ ਥੂ ਹੋ ਜਾਂਦੀ ਸੀ ਵੀ ਕਿੱਡੇ ਮਾੜੇ ਜ਼ਾਲਮ ਬੰਦੇ ਆ। ਅੱਜ ਉਹ ਗੱਲ ਜਿਹੜੀ ਹੈ, ਅੱਜ ਤੁਸੀਂ ਇੱਕ ਘਟਨਾ ਹੋ ਜੇ ਪੂਰੀ ਦੁਨੀਆ 'ਚ ਫਲੈਸ਼ ਹੁੰਦੀ ਹੈ, ਅੱਜ ਇੱਕ ਥਾਂ 'ਤੇ ਲਾਠੀ ਚਾਰਜ ਹੋ ਜੇ, ਇੱਕ ਥਾਂ 'ਤੇ ਕਿਸੇ ਔਰਤ ਦੀ ਜਿਹੜੀ ਅਜ਼ਮਤ ਨੂੰ ਪੁਲਿਸ ਵਾਲਾ ਹੱਥ ਪਾ ਲਵੇ ਤਾਂ ਪੂਰੀ ਦੁਨੀਆ 'ਚ ਫਲੈਸ਼ ਹੁੰਦੀ ਹੈ। ਸੋ ਅੱਜ ਉਹ ਤਰੀਕੇ ਜਿਹੜੇ ਨੇ ਉਹ ਵਰਤਣੇ ਔਖੇ ਹੋ ਰਹੇ ਹੈ, ਇਸ ਕਰਕੇ ਉਹਨਾਂ ਨੂੰ ਧੋਖੇ ਵਾਲੇ ਤਰੀਕੇ ਲੈ ਕੇ ਆਉਣੇ ਪੈ ਰਹੇ ਹੈ। ਸੋ ਇਸ ਗੱਲ ਨੂੰ ਸਮਝਣਾ ਬਹੁਤ ਜ਼ਰੂਰੀ ਕਿ ਇਹ ਤਰੀਕੇ ਹੁਣ ਕਿਉਂ ਜ਼ਿਆਦਾ ਸਟਰੋਂਗ ਹੋ ਰਹੇ ਹੈ, ਕਿਉਂਕਿ ਹਿੰਸਕ ਤਰੀਕੇ ਜਿਹੜੇ ਨੇ, ਹਿੰਸਕ ਕਸ਼ਮੀਰ ਦੇ ਅੰਦਰ ਇਹਨਾਂ ਨੇ ਆਰਮੀ ਯੂਜ਼ ਕੀਤੀ ਦਬਾਉਣ ਲਈ, ਲੇਕਿਨ ਉਹਦੇ ਅੰਦਰ ਉਹਦਾ ਜਿਹੜਾ ਰਿਐਕਸ਼ਨ ਕਿੰਨਾ ਹੋਇਆ। ਬਿਲਕੁਲ, ਇਹਨਾਂ ਨੇ ਆਹ ਰੀਸੈਂਟਲੀ ਮੁਸਲਮਾਨਾਂ ਦੇ ਖਿਲਾਫ ਜਿਹੜਾ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਨਾਲ ਦੀ ਨਾਲ ਜਿਹੜੇ ਅਰਬ ਕੰਟਰੀ ਨੇ ਉਹਨਾਂ ਨੇ ਧਮਕੀ ਦਿੱਤੀ, ਹਾਂਜੀ ਜੇ ਤੁਸੀਂ ਇਹ ਜੁਗਾੜ ਬੰਦ ਨਾ ਕੀਤਾ ਤਾਂ ਅਸੀਂ ਤੁਹਾਡੇ ਨਾਲ ਥੋੜਾ ਬਾਈਕਾਟ ਕਰਾਂਗੇ। ਸੋ ਅੱਜ ਹਿੰਸਕ ਤਰੀਕੇ ਵਰਤਣੇ ਔਖੇ ਹੋ ਰਹੇ ਹੈ, ਡੇ ਬਾਈ ਡੇ ਜਿਹੜੀ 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 ਸਟੇਟ ਆ ਉਹਨੂੰ ਸਮਝ ਆ ਰਹੀ ਹੈ ਕਿ ਹਿੰਸਕ ਤਰੀਕੇ ਵਰਤਣੇ ਔਖੇ ਨੇ, ਇਸ ਕਰਕੇ ਉਹ ਕੀ ਕਰਦੇ ਆ ਕਿ ਧੋਖਾ ਕਰਨਗੇ ਤੁਹਾਡੇ ਨਾਲ। ਦੇਖੋ ਧੋਖਾ ਕਰਨ ਲਈ ਸਾਰੀਆਂ ਚੈਨਲਾਂ ਖੜੀਆਂ ਕਰਤੀਆਂ ਨਾ,
चैनल लगातार झूठ बोल रही है, लगातार झूठ बोल रही है, कोई अपने आप थोड़ा झूठ बोल रही ने, वो जो स्टिंगर ने जो पत्रकार ने थोड़ा झूठ बोल रहे हैं, उन्होंने कोई झूठ बुलवा रहा है। बिल्कुल, क्यों झूठ बुलवा रहा है? थानू बेफूल करने लिए, थानू बेवकूफ बनाने लिए, थानू बेवकूफ बनाने लिए चैनल झूठ बोल रही है। फिर सिलेबस की आप गल कर ली कि सिलेबस राही झूठ बोलिया जाता है, किमें विज्ञान के राही झूठ बोलिया जाता है, तो किमें जरा एक झूठे देखो जे तरीके लैके आ रहे हैं जिन्होंने कहते हैं भी अस बड़े इफेक्टिव मैथड ने, लॉकडाउन करता, सोशल डिस्टेंसिंग करती, मास्क पा लिया, सैनिटाइजर यूज कर लिया, जो अस्पताल सीरियस लैके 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 वेंटिलेटर से पाता, सारे सारे यहोजी कच करड़ साइंस के आधारित ने, किसी का भी कोई प्रूफ नहीं है इफेक्टिव ने, ना लॉकडाउन बारे कोई साइंटिफिक जी जी एविडेंस नहीं है कि लॉकडाउन रेस्पिरेटरी वायरस इफेक्टिव होएगा, कोई प्रूफ नहीं है कि सोशल डिस्टेंसिंग जी इफेक्टिव होएगी, तो हम फसे पे हैं, हम फस गए ना, उन्होंने वापस लैन की दिक्कत आ रही है। बिल्कुल, गल सुन लिया होना अमरिंदर सिंह का बयान भी, वापस लैन तो बाद केस बदल गए, तो क्योंकि तुम झूठ बोलोगे तो झूठ साहब भी फस जाओगे, झूठ बोलिया कि जो सोशल डिस्टेंसिंग लॉकडाउन जी कोरोना वायरस पता नहीं कितने चली जाएगी, झूठ बोलिया, हम झूठ च आप फस गए, हम उन्होंने वापस लैन शर्त दिक्कत आ रही है, जो होर वरतना चाहते तो सारे का सारा कितने कितने सैनिटाइजर का सुन लिया 200 रुपए 14 रुपए का, जिन्ना अलकोहल वरतोंगे अलकोहल थोड़े ब्लड जाएगी थोड़े जो डेंड्रेटिक सैल्स मारेगी, डेंड्रेटिक सैल्स कम नहीं कर सकेंगे वो, क्योंकि अलकोहल इज अ वेरी स्ट्रोंग पॉइजन, जो डेंड्रेटिक सैल जाएगी तो डेंड्रेटिक सैल कम नहीं कर सकते। बिल्कुल जी, बिल्कुल। मास्क बारे पहले ही पता है साइंस को, पता नहीं मास्क फायदेमंद है कि नुकसानमंद, अज तक नहीं सिद्ध होया विज्ञान अज तक क्लीयर नहीं है भी मास्क की मुंह से बनी फिर ये फायदा कर दिए कि नुकसान कर दिए, वेंटिलेटर जो अज तक लोगों को समझ नहीं आई भी वेंटिलेटर जो मारता ज्यादा कि जो बचा ज्यादा, किनिया दवाइया ने जी जिद बारे आप रोज गल करते हैं, एस्पिरिन बारे आ गया, स्टैटिन बारे आ गया, तो कल एक तो बाद एक वो गल्लां जी सामने आ रही ने कि जी साइंस लैके आ रहे हैं वो सेहत नहीं बनाती, सेहतमंद नहीं करती, उल्टा आप बीमारी बन जाती है, वो सारे सारे मैथड वैक्सीनेशन ने, वैक्सीनेशन का नोन आ गया कि वैक्सीनेशन तुम लाओ, जिमें मीजल बच्चों खसरा आंदा, असं अपोज किया कि खसरे का टीका जोड़ा है एक बहुत ही वधिया चीज़ नहीं है, खसरा कितनी माइल्ड डिजीज है, हेल्दी बच्चे लिए इससे वेरी माइल्ड डिजीज, जे किसी को खसरा हो जाता है तो खसरा वायरल वायरस के खिलाफ तुम्हें मजबूत करके चला जाता है, खतरनाक है जरूरी है कि माइल्ड वायरल डिजीज होंगे रहन, कुदरत हर बच्चे 6 बारी वायरल क्यों कर रही है, हर बच्चे 6 बारी वायरल होंगे साल 6 बारी और बड़े 1 से 4 बारी होंगे, एक बार हर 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 अडल्ट एक बार होंगे लगभग मेजोरिटी अडल्ट और कई ज्यादा बारी भी होंगे, लेकिन बच्चे 6 बारी होंगे, क्यों करती है कुदरत, बौली है कुदरत माइल्ड डिजीज करके तुम सीरियस वायरस तो बचा रही है, क्योंकि तुम सराउंडड हो हर किस्म के वायरस बैक्टीरिया जिदे स्ट्रोंग भी ने, इस तरह छोटी माता का टीका, हम छोटी माता का टीका लाने की होया, छोटी माता पहला होंगी सी, उस तो बाद छोटी छोटी माता के दूजी मैनीफेस्टेशन है वो जिन कहते जनेऊ, जनेऊ तो छोटी माता एको ही कीटाणु के दो रूप ने, छोटी माता का टीका लाने लग गए जनेऊ बढ़ गया, क्योंकि तुसी वैक्सीनेशन के नाल पार्शल इम्यूनिटी हुई जी, वो इम्यूनिटी छोटी माता का टीका लाने हुई वो बहुत स्ट्रोंग नहीं सी, उन्होंने वायरस लड़न लिए शरीर को तैयार नहीं किया, शरीर अध कच जी जी इम्यूनिटी बनी उन्हें चिकन पॉक्स तो नहीं होने दी, लेकिन वह दूजा रूप आ गया, वो अजक पहला जनेऊ जो हों बहुत माइल्ड हों जब छाती से हों तो याद होना, अज जनेऊ तुम पाओगे पूरी लत्त का जनेऊ हो रहा, पूरी बांह का जनेऊ हो रहा, और पूरी की बांह मुड़के जनेऊ हो गया तो मुड़के साल बदी दर्द नहीं होने वाली, दर्द अड़ी भैड़ी है साल बदी हो जाती कोई इलाज नहीं को, तो असं एक बीमारी का इलाज करते हैं 4 बीमारियां और छेड़ दें, इदा दे कचकरड़ जी साइंस के आधार से जिन्हें इलाज लगभग सारे इलाजों बारे कैंसर के इलाज बारे आप यही गल कर सकते हैं, और जिन्हें पेनकिलर खा रहे हैं जिन्हें मानसिक बीमारियों के इलाज ने सारे सारे कितने ना कितने इदा के इलाज ने, तो यह जी लड़ाई है बहुत बड़ी लड़ाई है जी कि 2 रस्त की लड़ाई है, एक रस्ता है मनुख पक्षी कुदरत पक्षी और उस आप कह सकते होलिस्टिक वे
ਅੰਗਰੇਜ਼ੀ ਅਸੀਂ ਕਹਿੰਦੇ ਹੋਲਿਸਟਿਕ ਹੈਲਥ ਕੇਅਰ, ਪੂਰੀ ਦੁਨੀਆਂ 'ਚ ਖੋਜ ਹੋ ਰਹੀ ਹੈ, ਆਪਾਂ ਕੋਈ ਅਜੂਬਾ ਗੱਲ ਨਹੀਂ ਕਰ ਰਹੇ, ਜੋ ਆਪਾਂ ਗੱਲ ਕਰ ਰਹੇ ਹਾਂ ਇਹ ਕੋਈ ਅਜੂਬਾ ਗੱਲ ਨਹੀਂ ਕਰ ਰਹੇ, ਪੂਰੀ ਦੁਨੀਆਂ ਦੇ ਅੰਦਰ ਲੋਕ ਹੋਲਿਸਟਿਕ ਹੈਲਥ ਕੇਅਰ ਨੂੰ ਅਡੋਪਟ ਕਰ ਰਹੇ ਹੈ। ਵਿਸ਼ਵਰੂਪ ਰਾਏ ਚੌਧਰੀ ਦੀ ਜਿਹੜੀਆਂ ਵੀਡੀਓਜ਼ ਨੇ ਉਹ ਵਿਸ਼ਵਰੂਪ ਰਾਏ ਦੀ ਸ਼ਕਲ ਨੂੰ ਨਹੀਂ ਉਹ ਪਾਪੂਲਰ ਹੋ ਰਹੀਆਂ, ਜੋ ਕਹਿ ਰਿਹਾ ਜੋ ਤੱਤ ਰੂਪ 'ਚ ਕਹਿ ਰਿਹਾ ਉਹ ਮਨੁੱਖਤਾ ਨੂੰ ਸਮਝ ਆ ਰਿਹਾ। ਇਸ ਕਰਕੇ ਵਿਸ਼ਵਰੂਪ ਰਾਏ ਚੌਧਰੀ ਦਾ ਰੂਪ ਹੈ, ਇੱਕ ਵਿਸ਼ਵਰੂਪ ਰਾਏ ਚੌਧਰੀ ਇੱਕ ਸਿੰਪਲ ਭਾਸ਼ਾ 'ਚ ਉਸ ਵਿਗਿਆਨ ਦੀ ਗੱਲ ਕਰ ਰਿਹਾ ਜਿਹੜੀ ਵਿਗਿਆਨ ਦੀ ਅੱਜ ਸਮਾਜ ਨੂੰ ਲੋੜ ਹੈ। ਇੱਕ ਰਸਤਾ ਹੈ ਜਿਹੜਾ ਹੋਲਿਸਟਿਕ ਹੈਲਥ ਕੇਅਰ ਨਾਲ ਜੁੜਦਾ, ਇੱਕ ਅੱਛਾ ਖਾਓ, ਅੱਛਾ ਲਾਈਫ ਸਟਾਈਲ ਅਪਣਾਓ ਅਤੇ ਸਿਹਤਮੰਦ ਰਹੋ ਅਤੇ 125 ਸਾਲ ਜੀਓ। ਜਿਹੜਾ ਦੂਜਾ ਰਸਤਾ ਹੈ ਦਵਾਈਆਂ ਵਾਲਾ, ਉਹ ਮਨੁੱਖਤਾ ਨੇ ਦੇਖ ਲਿਆ, ਮਨੁੱਖਤਾ ਉਹਦੇ ਤੋਂ ਪਰੇ ਹੋ ਰਹੀ ਹੈ। ਕੱਲ੍ਹ ਤੁਸੀਂ ਤੁਹਾਨੂੰ ਇੱਕ ਵੀਡੀਓ ਪਾਈ ਹੈ, ਉਹਨੇ ਉਸੇ ਡਾਕਟਰ ਜਿਹੜੇ ਡਾਕਟਰ ਨੇ ਪੰਗਾ ਲਿਆ ਨਾ ਵਿਸ਼ਵਰੂਪ ਚੌਧਰੀ ਨਾਲ, ਪਰਮਜੀਤ ਸਿੰਘ ਉਹਦੇ ਗੱਲ ਇੱਕ ਵੀਡੀਓ ਪਾਈ ਹੈ, ਉਹ ਕਮਾਲ ਦੀ ਦੇਖਣ ਵਾਲੀ ਹੈ। ਉਹ ਸਾਰੀਆਂ ਗੱਲਾਂ ਜੋ ਅਸੀਂ ਕਹਿ ਰਹੇ ਹਾਂ ਇਹ ਗੱਲ ਸਾਰੀਆਂ ਗੱਲਾਂ ਮੰਨ ਗਿਆ ਆਪ ਹੀ। ਅੱਛਾ, ਡਾਕਟਰ ਪਰਮਜੀਤ, ਡਾਕਟਰ ਕਰਪਟ ਨੇ, ਡਾਕਟਰ ਹਿੱਸੇਦਾਰੀ ਕਰਦੇ ਆ, 92% ਲੋਕ ਡਾਕਟਰਾਂ ਨੂੰ ਪਸੰਦ ਨਹੀਂ ਕਰਦੇ, ਤੁਸੀਂ ਉਹਦੀ ਵੀਡੀਓ ਕਾਹੀ ਦੇਖੀਓ। ਉਹ ਡਾਕਟਰਾਂ ਬਾਰੇ ਸਾਰੀਆਂ ਗੱਲਾਂ ਆਪਣੇ ਮੂੰਹ ਮੰਨ ਗਿਆ, ਕਿਉਂਕਿ ਜਿਹੜਾ ਡਾਕਟਰ ਵਿਸ਼ਵਰੂਪ ਰਾਏ ਨੂੰ ਕੰਡੈਮ ਕਰ ਰਿਹਾ ਸੀ, ਕੰਡੈਮ ਕਰ ਰਿਹਾ ਸੀਗਾ ਹਾਂਜੀ, ਉਹ ਡਾਕਟਰ ਵਿਸ਼ਵਰੂਪ ਰਾਏ ਨੂੰ ਹੁਣ ਵੀ ਕੰਡੈਮ ਕਰ ਰਿਹਾ। ਉਹ ਕਹਿੰਦਾ ਪਰ ਚੰਗੇ ਡਾਕਟਰ, ਡਾਕਟਰਾਂ ਨੂੰ ਚੰਗੇ ਹੋਣਾ ਚਾਹੀਦਾ, ਮਤਲਬ ਡਾਕਟਰਾਂ ਦੀ ਮਾੜੀ ਗੱਲ ਉਹਨੇ ਐਕਸੈਪਟ ਕਰ ਲਈ, ਔਰ ਮਾੜੀ ਗੱਲ ਇੰਨੀ ਜ਼ਿਆਦਾ ਮਾੜੀ ਹੈ ਕਿ ਉਹ ਆਪ ਹੀ ਕਹਿ ਰਿਹਾ ਕਿ 92% ਲੋਕ ਜਿਹੜੇ ਨੇ ਉਹ ਡਾਕਟਰਾਂ ਨੂੰ ਡਿਸਲਾਈਕ ਕਰਦੇ ਆ, ਸਮਝ ਨਹੀਂ ਕਰਦੇ। ਇਹ ਮੇਰਾ ਮਤਲਬ ਕਹਿਣ ਤੋਂ ਇਹ ਕਿ ਮਨੁੱਖਤਾ ਜਿਹੜੀ ਆ ਉਹ ਚੇਤਨਾ ਦੇ ਇੱਕ ਪੱਧਰ 'ਤੇ ਆ ਗਈ ਹੈ, ਜਿੱਥੇ ਉਹਨੂੰ ਸਮਝ ਆ ਗਈ ਹੈ ਕਿ ਜਿਹੜਾ ਆਹ ਰਸਤਾ ਹੈ ਜਿਹਨੂੰ ਕਿ ਇਹ ਜਿਹੜੇ ਵਪਾਰੀ ਲੋਕ ਲੈ ਕੇ ਆ ਰਹੇ ਹੈ, ਇਹ ਰਸਤਾ ਜਿਹੜਾ ਅੱਛਾ ਰਸਤਾ ਨਹੀਂ ਹੈ, ਇਹ ਕੋਈ ਸਿਹਤਮੰਦ ਨਹੀਂ ਕਰ ਰਿਹਾ। ਅੰਦਰੋਂ ਅੰਦਰ ਹੀ ਉਹਨੂੰ ਮਹਿਸੂਸ ਹੋ ਰਿਹਾ, ਜਿਹਨੂੰ ਕਹਿੰਦੇ ਇੰਟਿਊਸ਼ਨ ਹੋ ਰਹੀ ਹੈ ਕਿ ਇਹ ਰਸਤਾ ਬਿਮਾਰੀਆਂ ਦਾ ਰਸਤਾ ਹੈ, ਇਹ ਸਿੱਧਾ ਰਸਤਾ ਨਹੀਂ ਹੈ। ਦੂਜੇ ਪਾਸੇ ਜਿਹੜਾ ਜੋ ਵਿਸ਼ਵਰੂਪ ਰਾਏ ਚੌਧਰੀ ਕਰ ਰਿਹਾ ਜਾਂ ਜੋ ਹੋਰ ਡਾਕਟਰ ਕਰ ਰਹੇ, ਜੋ ਹੋਰ ਸਾਇੰਟਿਸਟ ਕਰ ਰਹੇ ਆ, ਇਹ ਸਿਹਤ ਦਾ ਰਸਤਾ, ਕੁਦਰਤ ਦਾ ਰਸਤਾ, ਦੋ ਰਸਤੇ ਜਿਹੜੇ ਨੇ ਅਲੱਗ ਅਲੱਗ ਰਸਤੇ ਆ। ਸੋ ਇਹ ਸਾਰੀ ਰਸਤਿਆਂ ਦੀ ਲੜਾਈ ਹੈ, ਇੱਕ ਹੋਲਿਸਟਿਕ ਹੈਲਥ ਕੇਅਰ ਹੈ, ਇੱਕ ਕਾਰਪੋਰੇਟ ਦਾ ਹੈਲਥ ਕੇਅਰ ਹੈ। ਆਪਾਂ ਨੂੰ ਬਰੀਫਲੀ ਅਗਰ ਲੇਬਲ ਦੇਣਾ ਚਾਹੀਏ, ਉਹ ਲੇਬਲ ਦੇਣ ਨਾਲ ਕਈ ਵਾਰੀ ਗੱਲ ਸਮਝਣੀ ਸੌਖੀ ਹੋ ਜਾਂਦੀ ਹੈ। ਇੱਕ ਨੂੰ ਆਪਾਂ ਕਹਿ ਸਕਦੇ ਹਾਂ ਕਾਰਪੋਰੇਟ ਹੈਲਥ ਕੇਅਰ, ਦੂਜੇ ਨੂੰ ਕਹਿ ਸਕਦੇ ਹਾਂ ਹੋਲਿਸਟਿਕ ਹੈਲਥ ਕੇਅਰ। ਹੋਲਿਸਟਿਕ ਦਾ ਮਤਲਬ ਹੁੰਦਾ ਸਰਵਪੱਖੀ, ਕਿ ਸਿਹਤ ਨੂੰ ਸਰਵਪੱਖੀ ਸਾਰੇ ਪਾਸਿਓਂ ਸਮਝੋ ਅਤੇ ਉਹਦੇ ਆਧਾਰ 'ਤੇ ਆਪਣੀ ਸਿਹਤ ਅੱਛੀ ਰੱਖੋ। ਦੂਜਾ ਹੈ ਕਾਰਪੋਰੇਟ ਦਾ, ਕਿ ਬਿਨਾਂ ਸਿਹਤ ਨੂੰ ਦੇ ਬਾਕੀ ਪੱਖ ਸਮਝੇ ਸਾਡੀਆਂ ਦਵਾਈਆਂ ਖਾਓ, ਸਾਡੇ ਟੀਕੇ ਲਵਾਓ, ਸਾਡੇ ਹਸਪਤਾਲਾਂ 'ਚ ਆਓ, ਸਟੰਟ ਪਵਾਓ, ਬਾਈਪਾਸ ਕਰਾਓ, ਅਤੇ ਸਾਡੀ ਜੋ ਆਪਣੀ ਕਿਰਤ ਮਾੜੀ ਮੋਟੀ ਤੁਸੀਂ ਜੋੜੀ ਹੈ ਕਿਰਤ 'ਚ ਬੱਚਤ ਕਰਕੇ ਉਹ ਸਾਨੂੰ ਦੇ ਜਾਓ। ਸੋ ਇਹ ਦੋ ਰਸਤਿਆਂ ਦੀ ਲੜਾਈ ਹੈ। ਸੋ ਇੱਥੇ ਮੇਰੇ ਖਿਆਲ 'ਚ ਆਪਾਂ ਇੱਕ ਵਾਰੀ ਜਿਹੜਾ ਹੈ ਇਸ ਡਿਸਕਸ਼ਨ, ਯਾਨੀ ਜੇ ਆਪਾਂ ਸੰਖੇਪ 'ਚ ਅੱਜ ਜਿਹੜੀ ਗੱਲ ਕੀਤੀ ਹੈ ਇਹਨੂੰ ਸਾਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਤੇ ਇਹ ਗੱਲ ਕਹਿ ਸਕਦੇ ਕਿ ਜਿਹੜੇ ਸੂਖਮ ਜੀਵ ਨੇ ਉਹ ਸਾਡੇ ਮਿੱਤਰ ਜੀਵ ਵੀ ਹੈ, ਮਿੱਤਰ ਤੋਂ ਵੀ ਗਹਿਰਾ ਰਿਸ਼ਤਾ ਹੈ, ਮਿੱਤਰ ਤੋਂ ਵੀ ਗਹਿਰਾ ਰਿਸ਼ਤਾ ਹੈ, ਮਿੱਤਰ ਵੀ ਬਹੁਤ ਸਤਾਈ ਰਿਸ਼ਤੇ। ਆਪਾਂ ਮਿੱਤਰਤਾ ਜਿਹੜੀ ਹੈ ਨਾ ਆਮ ਭਾਸ਼ਾ 'ਚ ਆਪਾਂ ਬਹੁਤ ਸਤਾਈ ਹੁੰਦੀ ਹੈ, ਲੇਕਿਨ ਮਿੱਤਰ ਤੋਂ ਉਹ ਵਨਨੈਸ ਦਾ ਰਿਸ਼ਤਾ ਵਨਨੈਸ, ਉਹ ਜੇ ਉਹਨਾਂ ਦੇ ਲਈ ਤਾਂ ਸੋਚੀਏ ਉਹ ਸਾਨੂੰ ਆਪਣਾ ਮਿੱਤਰ ਨਹੀਂ ਸਮਝਦੇ, ਸਾਨੂੰ ਆਪਣਾ ਪਾਰਟ ਸਮਝਦੇ ਆ, ਆਪਣਾ ਘਰ ਸਮਝਦੇ ਆ, ਉਹਨਾਂ ਦਾ ਰਿਸ਼ਤਾ ਸਾਡੇ ਨਾਲ। ਇਸ ਤੋਂ ਅਗਲਾ ਸ਼ਬਦ ਅਸੀਂ ਇਹ ਵਰਤ ਸਕਦੇ ਹਾਂ ਕਿ ਅਸੀਂ ਸੂਖਮ ਜੀਵਾਂ ਦਾ ਇੱਕ ਸਮੂਹ ਹੈ। ਹਾਂ ਬਿਲਕੁਲ ਬਿਲਕੁਲ, ਸੂਖਮ ਜੀਵ ਤੇ ਅਸੀਂ ਰਲ ਕੇ ਹੀ ਕੰਮ ਕਰਦੇ, ਇਕਾਈ ਹਾਂ ਅਸੀਂ, ਸੂਖਮ ਜੀਵ ਤੇ ਸਾਡੇ ਸਾਡੇ ਜਿਹੜੇ ਸਾਡਾ ਸਰੀਰ ਹੈ ਇੱਕ ਇਕਾਈ ਦੇ ਤੌਰ ਤੇ ਕੰਮ ਕਰਦਾ, ਪਰ ਬਹੁਤ ਹੀ ਵੈਲ ਕੋਆਰਡੀਨੇਟਡ, ਬਹੁਤ ਤਾਲਮੇਲ ਦੇ ਆਧਾਰ ਤੇ ਬਣੀ ਇਕਾਈ ਦੇ ਤੌਰ ਤੇ ਕੰਮ ਕਰਦਾ। ਇਹ ਜੋ ਕਿਸੇ ਵੀ ਇਕਾਈ ਨੂੰ ਅਸੀਂ ਡਿਸਟਰਬ ਕਰਾਂਗੇ, ਮਤਲਬ HIV ਵਾਲੇ ਲਗਾਤਾਰ ਐਂਟੀਵਾਇਰਲ ਦਵਾਈਆਂ ਖਾਈ ਜਾ ਰਹੇ ਹੈ ਜੀ, ਹੁਣ ਲਗਾਤਾਰ ਸਾਰੀ ਉਮਰ ਦਵਾਈਆਂ ਤੇ ਪਾਤਾ ਉਹਨੂੰ, ਐਸੀ ਸਾਇੰਸ ਬਣਾਤੀ ਇਹਨਾਂ ਨੇ ਏਡਸ ਵਾਲਿਆਂ ਨੂੰ, ਔਰ ਬਾਅਦ 'ਚ ਗੱਲ ਵਿੱਚੋਂ ਨਿਕਲ ਕੇ ਕੀ ਆ ਰਹੀ ਹਾਲਤ ਤੱਕ, ਇਹ ਨਹੀਂ ਸਿੱਧ ਹੋਇਆ ਕਿ HIV ਕਰਕੇ ਏਡਸ ਹੁੰਦੀ ਹੈ ਕਿ ਕਿਸੇ ਹੋਰ ਕਰਕੇ ਐਚ ਆਈ ਵੀ ਹੈ, ਔਰ ਇਹ ਗੱਲ ਸਿੱਧ ਹੋ ਗਈ ਕਿ ਜੇ HIV ਦੀ ਬੰਦੇ ਨੂੰ ਨਾ ਵੀ ਦਵਾਈਆਂ ਦਿੱਤੀਆਂ ਜਾਣ ਤੇ ਉਹਨੂੰ ਉਹਦਾ ਲਾਈਫ ਸਟਾਈਲ ਠੀਕ ਕਰਤਾ ਜਾਵੇ, ਸਾਰੇ HIV ਵਾਲੇ ਠੀਕ ਹੋ ਜਾਣਗੇ, ਸੇਮ ਕਾਲੇ ਪੀਲੀ ਵਾਲੇ ਠੀਕ ਹੋ ਜਾਣਗੇ। ਸਾਡੇ ਸਮਾਜ 'ਚ ਜਿਹੜੀਆਂ ਕਰੋਨਿਕ ਇਨਫੈਕਸ਼ਨ 'ਚੋਂ, ਕਰੋਨਿਕ ਇਨਫੈਕਸ਼ਨ ਜਿਹੜੀਆਂ ਨੇ, ਕਰੋਨਿਕ ਜਿਹੜੀਆਂ ਜਿਹੜੀਆਂ ਲੰਬਾ ਸਮਾਂ ਚੱਲਣ ਵਾਲੀਆਂ ਇਨਫੈਕਸ਼ਨਾਂ ਨੇ, ਉਹ 'ਚੋਂ 3 ਇਨਫੈਕਸ਼ਨਾਂ ਬਹੁਤ ਮਾਰੂ ਨੇ, HIV ਜੀ, HIV ਨੂੰ ਕਹਿੰਦੇ ਆ ਜਾਂ ਏਡਸ ਕਹਿੰਦੇ ਆ, ਕਾਲਾ ਪੀਲੀਆ ਸੀ ਤੇ ਕਾਲਾ ਪੀਲੀਆ ਬੀ। ਅੱਜ ਕਾਲਾ ਪੀਲੀਏ ਕਾਲੀਏ ਪੀਲੀਏ ਨਾਲ ਲੱਖਾਂ ਲੋਕ ਦੁਨੀਆਂ 'ਚ ਮਰ ਰਹੇ, ਕਾਲੇ ਪੀਲੀਏ ਲੱਖਾਂ, ਭਾਰਤ ਦੇ ਅੰਦਰ ਵੀ ਲੱਖਾਂ ਲੋਕ ਮਰ ਰਹੇ ਆ, ਉਹਦੀ ਕੋਈ ਗੱਲ ਨਹੀਂ ਕਰ ਰਿਹਾ, ਕੋਈ ਗੱਲ ਨਹੀਂ ਕਰ ਰਿਹਾ, ਕਿਉਂਕਿ ਉਹਦੇ ਉਹਦਾ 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 ਬੀ ਦਾ ਟੀਕਾ ਵੀ ਹੈਗਾ, ਬੀ ਨਾਲ ਲੱਖਾਂ ਲੋਕ ਮਰ ਰਹੇ ਆ, ਟੀਕਾ ਹੋਣ ਦੇ ਬਾਵਜੂਦ ਸੀ ਦੀ ਟ੍ਰੀਟਮੈਂਟ ਕਹਿੰਦੇ ਅਸੀਂ ਹੈਗੀ ਐਂਟੀਵਾਇਰਲ ਹੈ, ਸੀ ਦੇ ਨਾਲ ਲੱਖਾਂ ਲੋਕ ਮਰ ਰਹੇ ਆ, ਔਰ ਸਾਡੇ ਪੰਜਾਬ ਦੇ ਅੰਦਰ ਤਾਂ ਖਾਸ ਤੌਰ ਤੇ ਸੀ ਦੀ ਜਿਹੜੀ ਹੈ ਉਹ ਮਤਲਬ ਵੱਡੀ ਮਹਾਮਾਰੀ ਹੈ, ਔਰ ਸਾਡੇ ਕੁਛ ਪੋਕਟਸ ਨੇ ਜਿੱਥੇ ਕਿ ਬਹੁਤ ਜ਼ਿਆਦਾ, ਜਿਹਦੀ ਇਹਦੀ ਆਪਾਂ ਸੈਪਰੇਟ ਕਰ ਲਾਂਗੇ ਤੇ ਗੱਲ ਕਾਲੇ ਪੀਲੀਏ ਤੇ ਇਸੇ ਵੇਲੇ ਜੀ ਜੀ। ਯਾਨੀ ਸੰਖੇਪ 'ਚ ਜੇ ਆਪਾਂ ਇਹ ਗੱਲ ਕਹੀਏ, ਅਸੀਂ ਇਹ ਗੱਲ ਕਹਿ ਸਕਦੇ ਹਾਂ ਕਿ ਸਾਨੂੰ ਆਪਣਾ ਜਿਹੜਾ ਖਾਣ ਪੀਣ ਹੈ ਉਹ ਜ਼ਹਿਰ ਮੁਕਤ ਹੋਣਾ ਚਾਹੀਦਾ,
कोशिश करिए कि जिहड़ी हवा है उहनूं जहर मुक्त करिए, पानी जहर मुक्त करिए। जे ये हवा ते पानी नूं जहर मुक्त नहीं किया जा सकता तो शरीर की वर्जिश इस कदर तक होवे कि असीं अपने शरीर के विचों पसीना जिहड़ा है उह साडा वहिंदा रहे, जिस पसीने के राही असीं अपनियां जहरां नूं बाहर कढ सकदे हां, ते असीं कारपोरेट घराणियां दी मंडी का पार्ट ना बनीए, दवाइया से डिपेंड ना होके असीं अपनी खुराक नूं वधिया करके अपनी जिंदगी नूं लंबा समा तक जो सकते हैं। सो हुण मैं लैके जाऊंगा वैद दविंदर सिंह तप्पा जी उन्हां कोले, क्योंकि उन्हां कोले दो घड़ियां तुसीं मिस कर गए, दो घड़ियां मिस कर गए जी, बाकी गल्लां तुसीं गिणगे। कुदरत नाल जुड़ के रहिए, कुदरत नाल जुड़ के मूल नाल जुड़ के रहिए, बहुत बहुत धन्नवादी डॉक्टर साहब। बहुत वड्डी गल है कि असीं असीं परमात्मा दे विच जिहड़ी अज नास्तिकता साडे च फैल रही है उस गल नूं खत्म करके आस्तिकता ते वाले पासे नूं जाइए, भरोसा रखिए परमात्मा ते जिहने सानूं साडा शरीर बनाया है, उह साडी सांभ संभाल भी करदा है। गुरबाणी दा शब्द है ना, तूं काहे डोले है प्राणिया तूं रखेगा सिरजनहार, जिन पैदाइश तूं कियो सोई दे आधार। सो हुण आपां जावांगे वैद दविंदर सिंह तप्पा जी कोले कि अज दे सैशन दे रिगार्डिंग उहनां कोले ਕੁਝ ਸਵਾਲ ਹੋਣਗੇ। ਵੈਦ ਜੀ ਮੇਰੀ ਗੱਲ ਸੁਣ ਰਹੇ ਹੋ ਜੀ? ਨਹੀਂ ਵੀਰ ਜੀ, ਉਹ ਦੂਸਰਾ ਅੱਜ ਸਵਾਲ ਹੈ ਨਹੀਂ ਸੀਗਾ, ਉਹਦਾ ਮੈਸੇਜ ਆ ਗਿਆ ਸੀਗਾ ਤੇ ਤੁਸੀਂ ਆ ਜਿਹੜਾ ਇਸ ਨੂੰ ਬਸ ਠੀਕ ਢੰਗ ਨਾਲ ਹੁਣ ਕਲੋਜ਼ ਆ ਜਿਹੜਾ ਆਪਾਂ ਕਰ ਲਈਏ ਡਾਕਟਰ ਸਾਹਿਬ ਉਸ ਹਿਸਾਬ ਨਾਲ ਗੱਲ ਕਰਕੇ ਆਪਣੀ ਜਿਹੜੀ ਗੱਲਬਾਤ ਆ ਉਹ ਕਰਕੇ ਅਗਲਾ ਵਿਸ਼ਾ। ਮੈਨੂੰ ਲੱਗਦਾ ਵੀ ਆਪਾਂ ਗੱਲ ਬੜੀ ਵਿਸਥਾਰ ਤੇ ਸੰਖੇਪ ਰੂਪ ਚ ਗੱਲ ਆਪਾਂ ਅੱਜ ਦੀ ਜਿਹੜੀ ਸਮੇਟ ਲਈ ਹੈ ਤੇ ਕੱਲ ਫਿਰ ਆਪਾਂ ਨਵੇਂ ਵਿਸ਼ੇ ਦੇ ਨਾਲ ਜਿਹੜੇ ਵੀਰ ਉਹ ਉਹ ਗਰੁੱਪ ਚ ਦੱਸ ਸਕਦੇ ਜਾਂ ਆਪਾਂ ਡਿਸਕਸ਼ਨ ਕਰ ਲਾਂਗੇ ਕਿ ਕੱਲ ਕਿਸ ਵਿਸ਼ੇ ਤੇ ਗੱਲ ਕਰੀਏ ਤੇ ਉਸ ਤੋਂ ਬਾਅਦ ਆਪਾਂ। ਬਾਕੀ ਇੱਕ ਹੋਰ ਸੀਗਾ ਕਿ ਐਤਵਾਰ ਨੂੰ ਆਪਣੇ ਕੋਲ ਜਿਹੜੇ ਹੈਗੇ ਆ ਉਹ ਅਵਤਾਰ ਸਿੰਘ ਜੀ ਫਗਵਾੜਾ ਉਹ ਆ ਰਹੇ ਨੇ ਤੇ ਆਪਾਂ ਕਿਸਾਨਾਂ ਨੂੰ ਵੱਧ ਤੋਂ ਵੱਧ ਉਹਦੇ ਜੋੜਨਾ ਕਿ ਉਹ ਜਿਹੜੀ ਝੋਨੇ ਵਾਲੀ ਤਕਨੀਕ ਆ ਕਿ ਉਹ ਬਿਨਾਂ ਜਿਹੜਾ ਹੈਗਾ ਸਿੱਧੀ ਬਿਜਾਈ ਕਿਵੇਂ ਕਰਨੀ ਉਹਦੇ ਬਾਰੇ ਤੇ ਉਹ ਆਪਣਾ ਵਿਚਾਰ ਸਾਂਝੇ ਕਰਨਗੇ। ਇੱਕ ਦਿਨ ਆਪਾਂ ਗੁਰਮੁਖ ਸਿੰਘ ਜੀ ਹੈ ਬਟਾਲੇ ਵਾਲੇ ਉਹ ਵੀ ਉਹਨਾਂ ਨੂੰ ਵੀ ਆਪਾਂ ਜਲਦੀ ਇੱਕ ਦੋ ਵਿੱਚ ਉਹਨਾਂ ਨੂੰ ਲੈਣਾ ਬਹੁਤ ਜ਼ਰੂਰੀ ਆ, ਆਪਾਂ ਉਹਨਾਂ ਤੋਂ ਲਵਾਂਗੇ ਕਿਉਂਕਿ ਜਿਹੜੀ ਕੋਹਰੇ ਦੀ ਬਿਜਾਈ ਆ ਉਹ ਬੀਜ ਕਿਵੇਂ ਡਿਸਟ੍ਰੀਬਿਊਟ ਕਰਨਾ, ਲੋਕਡਾਊਨ ਵੀ ਆ ਪੰਜਾਬ ਦੇ ਵਿੱਚ ਤੇ ਉਹਦੀ ਕਿਵੇਂ ਬਿਜਾਈ ਕਰਨੀ ਆ, ਕਿਵੇਂ ਕਿਸਾਨਾਂ ਨੇ ਬੀਜਣਾ, ਉਹਦੇ ਬਹੁਤ ਸਾਰੇ ਫੋਨ ਆ ਰਹੇ ਨੇ, ਉਹਦਾ ਵੀ ਆਪਾਂ ਜਿਹੜਾ ਸਾਰਾ ਉਹ ਹੈਗਾ ਜਿਹੜਾ ਪ੍ਰੋਗਰਾਮ ਇਹ ਤੁਸੀਂ ਸ਼ਡਿਊਲ ਬਣਾਉਣਾ ਕੁਲਦੀਪ ਜੀ, ਕਿਸ ਕਿਸ ਵਿੱਚ ਬਣਦਾ ਇਹ ਤੁਸੀਂ ਦੇਖੋ ਕਦੋਂ ਕਰਨਾ, ਇਹ ਤੁਹਾਡੀ ਮੈਨੇਜਮੈਂਟ ਆ। ਸੋ ਹੁਣ ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਅੱਗੇ ਲਾਂਗੇ, ਕੱਲ ਫਿਰ ਮਿਲਦੇ ਹਾਂ ਇੱਕ ਨਵੇਂ ਮੁੱਦੇ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਫਤਿਹ ਪ੍ਰਵਾਨ ਕਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।